हाँ जी, सत श्री अकाल जी। गोल्डन मोबाइल केयर 'ਚ ਤੁਹਾਡਾ ਸਵਾਗਤ ਆ। ਸਾਡੇ ਕੋਲ ਅੱਜ ਸੈਮਸੰਗ A12 ਸੈੱਟ ਆਇਆ ਸੀਗਾ, ਜਿਸ ਦੇ ਵਿੱਚ ਸਾਊਂਡ ਦੀ ਪ੍ਰੋਬਲਮ ਸੀਗੀ। ਇਹ ਸਾਊਂਡ ਦੀ ਪ੍ਰੋਬਲਮ ਜ਼ਿਆਦਾਤਰ ਗਿਰਨ ਕਰਕੇ ਪ੍ਰੋਬਲਮ ਆਉਂਦੀ ਹੁੰਦੀ ਹੈ, ਜੋ ਕਿ ਇੰਟਰਨਲੀ ਡੈਮੇਜ ਹੋ ਜਾਂਦੇ ਟਰੈਕ ਇਹਦੇ ਸਾਊਂਡ ਵਾਲੇ। ਪ੍ਰੋਪਰ ਆਈ ਸਕੈਨ ਕਰਨ ਤੋਂ ਬਾਅਦ ਦੇਖਿਆ ਆਪਾਂ ਇਸ ਦੇ ਟਰੈਕ ਜੋ 4 ਟਰੈਕ ਹੁੰਦੇ ਨੇ ਸਾਊਂਡ ਵਾਲੇ, ਉਹ ਡੈਮੇਜ ਹੋਏ ਸੀਗੇ, ਜੋ ਕਿ ਆਪਾਂ ਚਾਰੇ ਦੇ ਚਾਰੇ ਟਰੈਕ ਰਿਪੇਅਰ ਕੀਤੇ ਤਾਂ ਜੋ ਕਸਟਮਰ ਨੂੰ ਦੁਬਾਰਾ ਇਹ ਦਿੱਕਤ ਨਾ ਆਵੇ। ਉਸ ਤੋਂ ਬਾਅਦ ਟਰੈਕ ਪ੍ਰੋਪਰ ਰਿਵਿਊ ਵੀ ਕਰ ਦਿੱਤੇ ਤਾਂ ਜੋ ਇਹ ਆਪਸ ਵਿੱਚ ਸ਼ਾਰਟ ਨਾ ਹੋਣ। ਤੁਸੀਂ ਦੇਖ ਸਕਦੇ ਹੋ ਸਾਡਾ ਸਾਊਂਡ ਪ੍ਰੋਪਰ ਵਰਕ ਕਰਨ ਲੱਗ ਗਿਆ। ਜੇਕਰ ਤੁਹਾਡੇ ਕੋਲ ਵੀ ਇਸ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਆਉਂਦੀ ਹੈ, ਤੁਸੀਂ ਗੋਲਡਨ ਮੋਬਾਈਲ ਕੇਅਰ ਗਿੱਲ ਰੋਡ 'ਤੇ ਦਿਖਾ ਸਕਦੇ ਹੋ। ਧੰਨਵਾਦ।